हेलो एवरीवन माई सैल्फ रमन शर्मा एज एन IELTS ट्रेनर मैं यूट्यूब ਦੇ ਉੱਤੇ ਬੜੀਆਂ ਡਿਫਰੈਂਟ ਕਾइंड ਦੀਆਂ ਵੀਡੀਓਜ਼ ਨੂੰ ਅਪਲੋਡ ਕਰ ਰਹੇ ਹਾਂ ਅੱਜਕੱਲ ਤੇ ਜਿਹਦੇ ਨਾਲ ਬਹੁਤ ਸਾਰੇ ਬੱਚਿਆਂ ਨੂੰ ਐਗਜ਼ਾਮ ਕਰਨ ਦੇ ਵਿੱਚ ਬਹੁਤ ਹੈਲਪ ਹੋ ਰਹੀ ਹੈ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਤੁਹਾਨੂੰ ਸਾਰਿਆਂ ਨੂੰ ਇਸ ਤਿਉਹਾਰ ਦੀਆਂ ਹੈਪੀ ਦੀਵਾਲੀ ਦੀਆਂ ਬੰਦੀ ਛੋੜ ਦਿਵਸ ਦੀਆਂ ਤੇ ਆਉਣ ਵਾਲੇ ਡੇ ਵਿਸ਼ਵਕਰਮਾ ਡੇ ਦੀਆਂ ਸਭ ਨੂੰ ਬਹੁਤ-ਬਹੁਤ ਵਧਾਈਆਂ ਦੇਣਾ। ਤੇ ਆਪਾਂ ਸਮੇਂ ਨੂੰ ਨਾ ਖਰਾਬ ਕਰਦੇ ਹੋਏ ਆਪਣੀ ਵੀਡੀਓ ਨੂੰ ਸਟਾਰਟ ਕਰਦੇ ਹਾਂ। ਤੇ ਸਭ ਤੋਂ ਪਹਿਲਾਂ ਮੈਂ ਤੁਹਾਨੂੰ ਇਹ ਨਹੀਂ ਅੱਜ ਨਾ ਆਪਾਂ ਇੱਕ ਕੰਮ ਕਰਾਂਗੇ, ਮੈਂ ਸਟੈਪ ਬਾਈ ਸਟੈਪ ਚੱਲੂੰਗਾ, ਇਕੱਲੇ ਆਨਸਰ ਨੂੰ ਕਲੀਅਰ ਕਰਾਉਂਗਾ ਵਿਦ ਸਬਟਾਈਟਲ। ਤੁਹਾਨੂੰ ਸਬਟਾਈਟਲ ਆਨ ਕਰ ਦੇ। 3 ਆਪਾਂ ਵੇਟ ਕਰ। Part 3. ਯੈਸ। You will hear a tutor and some students talking about ਅੱਜ ਦੀ ਵੀਡੀਓ ਦੇ ਵਿੱਚ ਨਾ ਮੈਂ ਤੁਹਾਨੂੰ ਇੱਕ ਕੁਐਸਚਨ ਕਰਾਉਂਗਾ ਪਹਿਲਾਂ, ਫਿਰ ਉਸ ਤੋਂ ਬਾਅਦ ਨੈਕਸਟ ਨੂੰ ਸਮਝਾਉਂਗਾ, ਉਹ ਕਰਾਉਂਗਾ। 1 ਬਾਈ 1 ਮੈਂ ਤੁਹਾਨੂੰ ਕੁਐਸਚਨ ਸਮਝਾਉਂਦਾ ਜਾਊਂਗਾ। ਇਹਦੇ ਨਾਲ ਵੀਡੀਓ ਦੀ ਲੈਂਥ ਹੈ ਜਿਹੜੀ ਉਹ ਘੱਟ ਤਾਂ ਬਣੇਗੀ ਬਲਕਿ ਤੁਹਾਨੂੰ ਅੰਡਰਸਟੈਂਡ ਵੀ ਬਹੁਤ ਵਧੀਆ ਤਰੀਕੇ ਨਾਲ ਹੋ ਜਾਏਗਾ। ਪਰ ਜਦੋਂ ਤੁਹਾਨੂੰ 30 ਸੈਕਿੰਡ ਦਾ ਟਾਈਮ ਮਿਲਦਾ ਹੈ ਤੁਸੀਂ ਸਾਰੇ ਕੁਐਸਚਨਸ ਨੂੰ ਟਰਾਈ ਕਰਨਾ, ਵੱਧ ਤੋਂ ਵੱਧ ਰੀਡ ਕਰਨ ਦਾ, ਉਹਨਾਂ ਦੇ ਆਨਸਰ ਦੇ ਵਿੱਚੋਂ ਉਹਨਾਂ ਦੇ ਕੀਵਰਡਸ ਨੂੰ ਚੱਕਣ ਦਾ। ਪਰ ਅੱਜ ਜਿਵੇਂ ਮੈਂ ਲਿਸਨਿੰਗ ਕਰਾਉਂਗਾ, ਮੈਂ MCQ ਪੜਾਉਂਗਾ ਤੁਹਾਨੂੰ ਬੱਚੇ, ਉਹ ਮੈਂ ਤੁਹਾਨੂੰ ਇੱਕ ਕੁਐਸਚਨ ਕਰਕੇ ਕਰਾਉਂਗਾ। ਨਾ ਤਾਂ ਟਾਈਮ ਖਰਾਬ ਹੋਏਗਾ ਤੁਹਾਡਾ, ਨਾਲੇ ਇਕੱਲਾ ਆਨਸਰ ਪਤਾ ਲੱਗੇਗਾ, ਨਾਲੇ ਤੁਹਾਨੂੰ ਇਹ ਸਿਖਾਉਂਗਾ ਕਿ ਇੱਕ ਬੰਦੇ ਨੂੰ ਕਿਵੇਂ ਪਤਾ ਲੱਗਦਾ ਕਿ ਅਗਲੇ ਕੁਐਸਚਨ ਤੇ ਆਪਾਂ ਆ ਗਏ। ਇੱਕ ਵਾਰ ਮੈਂ ਜਸਟ ਤੁਹਾਨੂੰ ਉੱਪਰਲੇ ਸਟੇਟਮੈਂਟ ਦੇ ਦੇਣਾ। ਇਹਦੇ ਵਿੱਚ ਕੀ ਹੈ, 21 'ਚ ਕੀ ਹੈ, ਮੇਨ ਟੌਪਿਕ ਅਸਾਈਨਮੈਂਟ ਦੀ ਗੱਲ। 22 'ਚ ਜਿਹੜੀ ML ਹੈ ਉਹ ਕੀ ਕਹਿੰਦੇ, ਕੰਪੀਟੀਸ਼ਨ ਕੌਣ ਹੋਊਗਾ ਟੈਲੀਵਿਜ਼ਨ ਦਾ। 23 ਮੈਂ ਦੇਖਦਾ, ਇੱਕ ਮਿੰਟ ਜਸਟ ਵੇਟ। ਇਹਦੇ 'ਚ ਕੀ ਹੋਏਗਾ, ਲਾਇਬ੍ਰੇਰੀ ਜਿਹੜੀ is going to closed for 1 week। ਲਾਇਬ੍ਰੇਰੀ ਕਲੋਜ਼ ਕਿਉਂ ਹੋਗੀ ਇੱਕ ਹਫਤੇ ਲਈ। which body do they decide to complain, ਉਹਨਾਂ ਨੇ ਕੀ ਡਿਸਾਈਡ ਕੀਤਾ ਕਿ ਕੰਪਲੇਨ ਕਿਹਨੂੰ ਕਰਨ। ਤੇ ਜਿਹੜੇ ਰੀਪ੍ਰੋਗ੍ਰਾਫਿਕਸ ਆਫਿਸ ਹੈਗਾ ਇਹਦਾ ਮੇਨ ਕੰਮ ਕੀ ਹੈਗਾ। ਤੇ ਜਿਹੜਾ ਆਪਣਾ 23rd ਕੁਐਸਚਨ ਰਹਿ ਗਿਆ ਸੀ ਉਹ ਕੀ ਹੈ, ਐਵਰੇਜ ਲੈਂਥ ਆਫ ਟੈਲੀਵਿਜ਼ਨ ਦੀ ਹੈ ਉਹ ਕਿੰਨੀ ਹੋਗੀ। ਮਤਲਬ ਕਿ ਆਪਾਂ ਨੂੰ ਸਾਰੇ ਘੱਟੋ-ਘੱਟ ਪਤਾ ਲੱਗ ਗਿਆ। 21st ਕੁਐਸਚਨ ਦੇ ਵਿੱਚ ਆਪਣੇ ਤੋਂ ਅਸਾਈਨਮੈਂਟ ਦੀ ਟਾਕ, 22 'ਚ ਆਪਣੇ ਤੋਂ ਕੋਈ ਕੰਪੀਟੀਸ਼ਨ ਦੀ ਟਾਕ, 3 ਦੇ ਵਿੱਚ ਆਪਣੇ ਤੋਂ ਲੈਂਥ ਦੀ ਟਾਕ, 4 ਦੇ ਵਿੱਚ ਆਪਾਂ ਨੂੰ ਪਤਾ ਲੱਗੂ ਵੀ ਲਾਇਬ੍ਰੇਰੀ ਹੈ ਜਿਹੜੀ ਉਹ ਕਲੋਜ਼ ਕਿਉਂ ਹੋ ਗਈ ਇੱਕ ਹਫਤੇ ਦੇ ਲਈ। 5th ਦੇ ਵਿੱਚ ਆਪਾਂ ਦੇਖਾਂਗੇ ਕਿ ਉਹਨਾਂ ਨੇ ਕੰਪਲੇਨ ਕਿਹਨੂੰ ਕਰਨੀ ਹੈ। 6th 'ਚ ਆਪਾਂ ਦੇਖਾਂਗੇ ਰੀਪ੍ਰੋਗ੍ਰਾਫਿਕਸ ਆਫਿਸ ਦਾ ਕੰਮ ਕੀ ਹੈ। ਚਲੋ ਆਪਾਂ ਵੇਸਟ ਨਹੀਂ ਕਰਦੇ ਆਪਣੇ ਟਾਈਮ ਨੂੰ, ਤੈਨੂੰ ਸ਼ੁਰੂ ਕਰਦੇ ਹਾਂ। ਯੈਸ, ਥੋੜੀ ਕੁਆਲਿਟੀ ਹੋਰ ਵੱਧ ਜਾਏਗੀ ਆਪਣੀ। an assignment. Listen carefully and answer questions 21 to 26. ਵੈਰੀ ਫਾਈਨ। ਆਪਾਂ 21 to 26 ਜਿਹੜੇ ਆਨਸਰਸ ਦੇਣੇ ਆ। ਇਸ ਟਾਈਮ ਜਿਹੜਾ ਹੁਣ ਟਾਈਮ ਮਿਲ ਰਿਹਾ ਨਾ ਬੱਚੇ, ਇਹ ਤੁਹਾਨੂੰ ਟਾਈਮ ਬੜਾ ਪ੍ਰੀਸ਼ੀਅਸ ਹੋਊਗਾ। ਇੱਧਰ ਉੱਧਰ ਦੇਖਣ ਦੀ ਬਜਾਏ ਆਪਣੇ ਟੌਪਿਕ, ਮੇਨ ਕੀਵਰਡ, ਅਸਾਈਨਮੈਂਟ, ਕੰਪੀਟੀਸ਼ਨ, ਐਵਰੇਜ ਲੈਂਥ, ਕਲੋਜ਼ਡ ਫॉर 1 ਵੀਕ, ਕੰਪਲੇਨ ਕਿਹਨੂੰ ਕਰਨੀ ਹੈ, ਰੀਪ੍ਰੋਗ੍ਰਾਫਿਕ ਆਫਿਸ ਦਾ ਕੰਮ ਕੀ ਹੈ, ਇਹ ਸਾਰਾ ਕੁਝ ਆਪਾਂ ਇੰਨੇ ਟਾਈਮ ਦੇ ਵਿੱਚ ਕਰਨਾ ਹੁੰਦਾ ਹੈ। ਚਲੋ ਆਪਾਂ ਹੁਣ ਜਿਹੜਾ 21st ਹੈਗਾ ਨਾ ਬੱਚੇ, ਇਹਦੇ 'ਚ ਸਭ ਤੋਂ ਮੇਨ ਚੀਜ਼ ਇੱਕ ਦੇਖਣੀ ਹੈਗੀ, ਉਹ ਕਹਿੰਦਾ ਵੀ ਹਿਸਟੋਰੀਕਲ ਡਿਵੈਲਪਮੈਂਟ ਕਰਨੀ ਹੈ ਅਸਾਈਨਮੈਂਟ ਲਈ, ਜਾਂ ਡਿਵੈਲਪਮੈਂਟ ਆਫ ਮੀਡੀਆ, ਜਾਂ ਕਲਚਰਲ ਨਿਊ ਫਿਊਚਰ। ਮਤਲਬ ਕੀ ਹੈਗਾ ਇਹ ਦੇਖਣਾ ਆਪਾਂ ਨੇ ਕਿ ਜਿਹੜਾ A ਹੈਗਾ ਉਹ ਹਿਸਟੋਰੀਕਲ ਡਿਵੈਲਪਮੈਂਟ ਦੀ ਟਾਕ ਕਰੂਗਾ, B ਡਿਵੈਲਪਮੈਂਟ ਆਫ ਦ ਨਿਊ ਮੀਡੀਆ ਦੀ ਟਾਕ ਕਰੂਗਾ, ਜਾਂ C ਕਲਚਰਲ ਫਿਊਚਰ ਆਫ ਟੈਲੀਵਿਜ਼ਨ ਦੀ ਟਾਕ ਕਰੂਗਾ। ਇਹਨਾਂ ਤਿੰਨਾਂ ਚੋਂ ਕਈ ਵਾਰ ਨਾ ਇਹ 3 ਦੇ 3 ਆਨਸਰ ਬੋਲ ਦਿੰਦੇ ਆ ਤੇ ਬੱਚਾ ਕਨਫਿਊਜ਼ ਹੋ ਜਾਂਦਾ ਹੈ। ਅੱਜ ਮੈਂ ਇਹ ਸਿਖਾਉਂਗਾ ਕਿ ਕਨਫਿਊਜ਼ ਕਿਵੇਂ ਨਹੀਂ ਹੋਣਾ। ਚਾਹੇ ਉਹ 3 ਆਨਸਰ ਬੋਲਣ ਪਰ ਉਹ 2 ਨੂੰ ਗਲਤ ਕਰਨਗੇ ਤੇ 1 ਨੂੰ ਐਕੂਰੇਟ ਕਰਨਗੇ, ਤੇ ਆਪਾਂ 1 ਦੇਖਣਾ ਉਹ ਐਕੂਰੇਟ ਕਿਵੇਂ ਹੁੰਦਾ ਹੈਗਾ। ਟਾਈਮ ਹੈ ਆਪਣੇ ਕੋਲੇ, ਕਮ ਔਨ। ਹਿਸਟੋਰੀਕਲ ਹਮੇਸ਼ਾ ਪਾਸਟ ਹੁੰਦਾ ਨਾ, ਇਹ ਗੱਲ ਯਾਦ ਰੱਖਿਓ। ਹਿਸਟਰੀ ਹਮੇਸ਼ਾ ਪਾਸਟ ਹੁੰਦੀ ਹੈ, ਫਿਊਚਰ 'ਚ ਨਹੀਂ। ਟਾਈਮ ਵੇਟਿੰਗ। Come in, sit down. Good to see you. Hello. Now, this assignment. The best thing we can do, I think, is to think how we can approach it. The main point is to investigate. Assignment ਦੀ ਟਾਕ ਹੋਣੀ ਸ਼ੁਰੂ ਹੋ ਗਈ। ਹੁਣ ਇਹ ਕੀ ਕਹਿੰਦਾ, ਜਿਹੜਾ ਮੇਨ ਪੁਆਇੰਟ ਹੈ is to investigate। ਕੀ ਚੀਜ਼ ਨੂੰ ਇਨਵੈਸਟੀਗੇਟ ਕਰਨਾ, ਇਹਨਾਂ ਦਾ ਮੇਨ ਪੁਆਇੰਟ ਕੀ ਹੈ ਬੱਚੇ? Television, but not what's happened in the past. Definitely. I was thinking that it would be necessary. ਕਹਿੰਦਾ ਵੀ ਆਪਾਂ but not what happened in the past। ਉਹ ਕਹਿੰਦਾ ਵੀ ਆਪਣਾ ਮੇਨ ਕੰਮ ਇਹ ਹੈ ਵੀ ਆਪਾਂ ਇਹ ਦੇਖਣਾ ਇਨਵੈਸਟੀਗੇਟ ਕੀ ਚੀਜ਼ ਤੇ ਕਰਨੀ ਹੈ, ਪਰ ਆਪਾਂ ਉਹ ਨਹੀਂ ਕਰਨਾ ਜੋ ਪਾਸਟ 'ਚ ਹੋ ਗਿਆ। ਮਤਲਬ ਕਿ ਹਿਸਟਰੀ ਹਮੇਸ਼ਾ ਪਾਸਟ 'ਚ ਹੁੰਦੀ ਹੈ। ਤੇ ਆਵਰੇ ਆਪਾਂ ਨੂੰ ਉਹਨੇ ਬੋਲ ਕੇ ਗਿਆ ਵਾਟਸ ਹੈਪਨਡ ਇਨ ਦਾ ਪਾਸਟ, ਇਹਦੀ ਕੋਈ ਵਰੀਏ ਨਹੀਂ ਹੈਗੀ, ਤਾਂ ਡੈਫੀਨੇਟਲੀ ਬੱਚੇ ਕੀ ਹੋਏਗਾ, ਇਹ ਤਾਂ ਆਪਣਾ ਆਨਸਰ ਹੋ ਹੀ ਨਹੀਂ ਸਕਦਾ, ਕਿਉਂਕਿ ਉੱਪਰ ਤਾਂ ਹਿਸਟੋਰੀਕਲ ਡਿਵੈਲਪਮੈਂਟ ਹੈ। ਹਿਸਟਰੀ ਨਾਲ ਤਾਂ ਕਹਿੰਦੇ ਆਪਾਂ ਕੋਈ ਗੱਲ ਹੀ ਨਹੀਂ ਛੇੜਨੀ। ਹੁਣ ਆਪਣੇ ਕੋਲ 2 ਆਪਸ਼ਨ ਰਹਿ ਗਏ, B ਜਾਂ C।
To go over the new media first and then... Yes, that's a way to make a start. But you ਉਹ ਕਹਿੰਦਾ ਵੀ ਹਾਂ ਦੇਖੋ ਵੈਰੀ ਗੁੱਡ, ਉਹ ਕਹਿੰਦੇ ਵੀ ਹੁਣ ਆਪਾਂ ਇਹ ਕਰਦੇ ਆਪਾਂ ਇੱਕ ਨਿਊ ਮੀਡੀਆ ਦੀ ਟਾਕ ਕਰਦੇ ਹਾਂ, ਇਹ ਵਧੀਆ ਤਰੀਕਾ ਹੈ। ਉਹ ਕਹਿੰਦਾ ਵੀ ਠੀਕ ਹੈ, ਦੈਟਸ ਅ ਵੇ ਟੂ ਮੇਕ ਅ ਸਟਾਰਟ, ਇਹ ਇੱਕ ਵਧੀਆ ਤਰੀਕਾ ਇਹਨੂੰ ਸਟਾਰਟ ਕਰਨ ਦਾ। ਬਟ ਜਦੋਂ ਬਟ ਆ ਗਿਆ ਤਾਂ ਡੈਫੀਨੇਟਲੀ ਆਨਸਰ ਫੇਰ ਚੇਂਜ ਹੋ ਗਿਆ। ਆਪਾਂ ਇਹ ਵੀ ਸ਼ੋਰ ਹੋ ਗਏ ਬੱਚੇ ਕਿ ਆਨਸਰ ਬੀ ਵੀ ਨਹੀਂ ਹੈਗਾ। ਇਹ ਕਿਉਂ ਨਹੀਂ ਸੀ? ਹਿਸਟਰੀ ਦੀ ਗੱਲ ਨਹੀਂ ਕਰਨੀ, ਪਾਸਟ ਦੀ। ਬੀ ਉਹ ਕਹਿੰਦੇ ਸ਼ੁਰੂ ਕਰਨੀ ਠੀਕ ਹੈ ਪਰ ਮੇਨ ਟੌਪਿਕ ਨਹੀਂ ਹੈਗਾ ਇਹ। ਹੁਣ ਕੀ ਕਹਿੰਦਾ ਇਹ? ਬਟ ਯੂ, ਹੁਣ ਦੇਖੋ ਚੇਂਜ ਕਰੇਗਾ ਆਨਸਰ। need to do that quite briefly. But it's quite a complex topic. Yeah, I agree, but the emphasis must be on the future development of television as a cultural phenomenon. ਜਿਹੜਾ ਐਮਫੈਸਿਸ ਹੈ ਨਾ, ਆਪਾਂ ਜ਼ਰੂਰੀ ਕੰਮ ਕਹਿੰਦਾ ਕਿਹੜਾ ਕਰਨਾ ਹੈ? ਦਾ ਡਿਵੈਲਪਮੈਂਟ ਆਫ ਟੈਲੀਵਿਜ਼ਨ ਐਜ਼ ਅ ਕਲਚਰਲ ਫੈਨੋਮੈਨ। ਮਤਲਬ ਕੀ ਹੈਗਾ? ਕਲਚਰਲ ਫਿਊਚਰ, ਡਿਵੈਲਪਮੈਂਟ ਫਿਊਚਰ 'ਚ ਹੋਏਗੀ, ਫਿਊਚਰ ਦੇ ਕਲਚਰਲ ਨੂੰ ਟੈਲੀਵਿਜ਼ਨ। ਮਤਲਬ ਕਿ ਜਿਹੜਾ ਐਕੂਰੇਟ ਜਿਹੜਾ ਆਨਸਰ ਬੱਚੇ ਨਿਕਲਿਆ ਉਹ ਸੀ ਨਿਕਲਿਆ। ਸੀ ਨਿਕਲਣ ਦਾ ਰੀਜ਼ਨ ਇਹ ਹੋ ਗਿਆ ਹਿਸਟੋਰੀਕਲ ਪਾਸਟ 'ਚ ਹੋ ਗਿਆ, ਕੋਈ ਗੱਲ ਨਹੀਂ ਕਰੀ। ਨਿਊ ਮੀਡੀਆ ਸਟਾਰਟਿੰਗ ਲਈ ਠੀਕ ਹੈ, ਇਸ ਤੋਂ ਵੱਧ ਕੇ ਕੁਛ ਨਹੀਂ। ਉਹਨੇ ਬਟ ਬੋਲਤਾ ਫਿਰ ਆਨਸਰ ਚੇਂਜ ਹੋ ਗਿਆ, ਤਾਂ ਆਪਣਾ ਐਕੂਰੇਟ ਆਨਸਰ ਜਿਹੜਾ ਬਚਿਆ ਸੀਗਾ ਉਹ ਸੀ ਸੀਗਾ। ਤੇ ਇੱਥੇ ਸੀ ਇਹਨੇ ਬੋਲ ਵੀ ਦਿੱਤਾ ਕਿ ਡਿਵੈਲਪਮੈਂਟ ਆਫ ਟੈਲੀਵਿਜ਼ਨ ਐਜ਼ ਅ ਕਲਚਰਲ ਫੈਨੋਮੈਨ। ਆਪਾਂ ਕਲਚਰਲ ਫਿਊਚਰ ਆਫ ਟੈਲੀਵਿਜ਼ਨ ਦੀ ਟਾਕ ਕਰਾਂਗੇ, ਤਾਂ 21 ਹੈ ਜਿਹੜਾ ਉਹਦਾ ਐਕੂਰੇਟ ਆਨਸਰ ਸੀ ਬਣ ਗਿਆ। ਹੁਣ ਸੈਕਿੰਡ ਦੇਖੋ, ਅਕੋਰਡਿੰਗ ਟੂ ਦਾ ਐਮਿਲੀ, ਐਮਿਲੀ ਦੇ ਅਕੋਰਡਿੰਗ। ਹੁਣ ਇਹ ਦੇਖ ਲਿਓ ਦੋ ਸਪੀਕਰ ਬੋਲਣਗੇ, ਜਿਹੜੀ ਲੇਡੀ ਹੋਗੀ ਉਹਦੇ ਅਕੋਰਡਿੰਗ ਵਿਚ ਨਿਊ ਟੈਕਨੋਲੋਜੀ ਵਿਲ ਬਿਕਮ ਦਾ ਬਿਗੇਸਟ ਕੰਪੀਟੀਸ਼ਨ ਫॉर ਟੈਲੀਵਿਜ਼ਨ। ਕਿਹੜੀ ਨਵੀਂ ਟੈਕਨੋਲੋਜੀ ਕੰਪੀਟੀਸ਼ਨ ਦੇਊਗੀ ਟੈਲੀਵਿਜ਼ਨ ਨੂੰ? ਆਈਪੋਡ ਦੇਊਗਾ, ਮੋਬਾਈਲ ਫੋਨ ਦੇਊਗਾ ਜਾਂ ਵੀਡੀਓ ਗੇਮ ਦੇਣਗੇ? ਇਹ ਤਿੰਨਾਂ ਚੋਂ ਦੇਖਦੇ ਆਪਾਂ। Yes. I've been reading the talk by Ashley Highfield. All right, and what do you take from that? What are the things that are competing with television? Well, to start with... ਕਹਿੰਦਾ ਮੈਨੂੰ ਇਹ ਦੱਸ ਵੀ ਕਿਹੜੀਆਂ ਚੀਜ਼ਾਂ ਨੇ ਜਿਹੜੀਆਂ ਕੰਪੀਟ ਕਰ ਰਹੀਆਂ ਟੈਲੀਵਿਜ਼ਨ ਨੂੰ। ਹੁਣ ਕਈ ਵਾਰ ਇਹ ਵੀ ਤਿੰਨ ਆਨਸਰ ਬੋਲੇਗਾ ਤੇ ਮੈਂ ਇਹ ਤਿੰਨਾਂ ਚੋਂ ਵੀ ਆਨਸਰ ਸਹੀ ਕਢਵਾ ਕੇ ਦਿਖਾਉਣਾ ਬੱਚੇ ਤੁਹਾਨੂੰ। There is the games console, then there is the personal computer. Start with there is a game console, ਠੀਕ ਹੈ। ਸਟਾਰਟਿੰਗ ਜੋ ਕਹਿੰਦੇ ਵੀ ਇੱਕ ਗੇਮ ਕੰਸੋਲ ਵੀ ਹੈਗਾ, then there is a personal computer, ਇੱਕ ਪਰਸਨਲ ਕੰਪਿਊਟਰ ਦੀ ਵੀ ਗੱਲ ਕਰਤੀ। ਪਹਿਲਾਂ ਗੇਮ ਦੀ ਗੱਲ ਕਰੀ, ਹੁਣ ਪਰਸਨਲ ਕੰਪਿਊਟਰ ਦੀ ਗੱਲ ਕਰੀ। And the internet. Then again the mobile phone with its capability of games and puzzles. ਉਹਦੀ ਵੀ capability of games ਹੈ, ਉਹ 'ਚ ਵੀ ਗੇਮਸ ਹੁੰਦੀਆਂ ਨੇਗੀਆਂ। And of course internet access. Lastly, there is the iPod with the possibility of... Lastly ਇਹਨੇ iPod ਵੀ ਕਹਤਾ, ਵੀਡੀਓ ਗੇਮ ਵੀ ਬੋਲਤਾ, ਮੋਬਾਈਲ ਫੋਨ ਵੀ ਬੋਲਤਾ, iPod ਵੀ ਬੋਲਤਾ, ਪਰ ਆਨਸਰ ਹਾਲੇ ਸ਼ੋਰ ਨਹੀਂ ਕਰਿਆ। ਡੋਂਟ ਵਰੀ, ਆਨਸਰ ਸ਼ੋਰ ਕਰਕੇ ਵੀ ਦਿਖਾਉਣਾ ਕਿਵੇਂ ਹੁੰਦਾ ਹੈਗਾ। Listening to music wherever you go. Good, you've understood that. Now, which of these presents the greatest competition for television? ਕਹਿੰਦਾ ਵੀ ਠੀਕ ਹੈ, ਇਹ ਗੁੱਡ ਨੇ, ਪਰ ਮੈਨੂੰ ਇਹ ਦੱਸ which of these presents the greatest competition? greatest competition ਹੈ ਜਿਹੜਾ, ਉਹ ਦੱਸ ਇਹਨਾਂ ਚੋਂ ਕਿਹੜਾ ਦੇਊਗਾ। ਹੁਣ ਜਿਹੜਾ ਆਨਸਰ ਬੋਲਿਆ ਜਾਊਗਾ ਬੱਚੇ greatest competition ਉਹੀ ਹੋਊਗਾ, ਤੇ ਤੁਸੀਂ ਵੀ ਸਕਰੀਨ ਤੇ ਗੌਰ ਰੱਖਿਓ ਵੀ ਕਿਹੜਾ ਹੋਊਗਾ। Well, according to the research, it's video games. Yes, that's true at present. But in ਮਿਲ ਗਿਆ। According to the research, it's a video games। ਤਾਂ accurate answer ਕੀ ਆ ਗਿਆ ਆਪਣਾ? video games ਆ ਗਿਆ। ਕੋਈ ਟਫ ਨਹੀਂ ਹੈਗੇ, ਫਾਈਂਡ ਕਰਨ ਦਾ ਤਰੀਕਾ ਹੁੰਦਾ ਹੈਗਾ। ਤਿੰਨਾਂ ਨੂੰ ਬੋਲੂਗਾ ਪਰ ਇੱਕ accurate answer ਛੱਡੂਗਾ। ਇਹਨਾਂ 'ਚ ਵੀ ਤਿੰਨਾਂ ਨੂੰ ਬੋਲਿਆ, ਇੱਕ accurate answer ਕਲਚਰਲ ਫਿਊਚਰ ਛੱਡਤਾ। ਇਹਨਾਂ ਨੂੰ ਵੀ ਤਿੰਨਾਂ ਨੂੰ ਬੋਲਿਆ ਪਰ ਇੱਕ ਆਨਸਰ ਵੀਡੀਓ ਗੇਮ ਛੱਡਤਾ। ਅਗਲਾ ਜਿਹੜਾ ਕੁਐਸਚਨ ਹੈ ਬੱਚੇ 23rd ਹੈ, ਮੈਂ ਤੁਹਾਨੂੰ ਸ਼ੋਅ ਕਰਦਾ ਇੱਕ ਵਾਰ ਸਬਟਾਈਟਲ ਬੰਦ ਕਰਕੇ। ਅਕੋਰਡਿੰਗ ਟੂ ਦਾ ਟਿਊਟਰ, ਜਿਹੜਾ ਐਵਰੇਜ ਲੈਂਥ ਆਫ ਟੈਲੀਵਿਜ਼ਨ ਦੀ ਜਿਹੜੀ ਐਵਰੇਜ ਲੈਂਥ ਹੋਗੀ ਉਹ ਕਿੰਨੀ ਹੋਗੀ? 45 ਮਿੰਟ ਹੋਗੀ, 4-5 ਮਿੰਟ ਹੋਗੀ ਜਾਂ 10 ਮਿੰਟ ਹੋਏਗੀ? ਤੇ ਹੁਣ ਇੱਕ ਗੱਲ ਸੁਣ ਲਓ, ਵੀਡੀਓ ਗੇਮ ਆਪਾਂ ਨੇ ਆਨਸਰ ਕੱਢੇ। ਹੁਣ ਉਹ ਜਿਹੜਾ ਦੂਜਾ ਸਪੀਕਰ ਹੈ ਉਹ ਹੋਰ ਕੋਈ ਵੀ ਆਨਸਰ ਦੇ ਸਕਦਾ ਹੈ, ਪਰ ਇਹਨਾਂ ਨੇ ਉੱਪਰ ਕੁਐਸਚਨ 'ਚ ਅਕੋਰਡਿੰਗ ਟੂ ਦਾ ਐਮਿਲੀ ਪੁੱਛਿਆ, ਉਹ ਬੰਦੇ ਦੇ ਵਿਚਾਰ ਨਹੀਂ ਪੁੱਛੇ ਹੈਗੇ। ਆਹ ਗੌਰ ਰੱਖਿਓ, ਠੀਕ ਹੈ। ਤੇ ਮੈਂ ਸਬਟਾਈਟਲ ਥੋੜਾ ਸਾਈਜ਼ ਇਹਨਾਂ ਦਾ ਛੋਟਾ ਵੀ ਕਰਦਾ, ਜਸਟ 1 ਸੈਕਿੰਡ, ਕਿਉਂਕਿ ਤੁਹਾਨੂੰ ਦਿੱਕਤ ਨਹੀਂ ਆਏਗੀ ਬੱਚੇ। ਮੈਂ ਟਰਾਈ ਕਰਦਾ ਕਿ ਜਿੰਨਾ ਬੈਸਟ ਹੋਵੇ। ਤੇ ਇੱਕ ਹਾਂ ਵੈਰੀ ਫਾਈਨ, ਬਹੁਤ ਅੱਛਾ ਹੋ ਗਿਆ, ਠੀਕ ਹੈ। ਇੰਨਾ the future, I think the phone will present the greatest threat then. and why? ਵੀ ਮੈਨੂੰ ਇਹ ਲੱਗਦਾ ਵੀ ਜਿਹੜਾ ਫੋਨ ਹੈ ਨਾ ਉਹ ਗ੍ਰੇਟੈਸਟ ਕੰਪੀਟੀਸ਼ਨ ਦੇਊਗਾ, ਪਰ ਇਹ ਕੋਈ ਟਾਕ ਐਮਿਲੀ ਦੀ ਨਹੀਂ ਹੈਗੀ, ਕਿਉਂਕਿ ਕੁਐਸਚਨ 'ਚ ਕੱਲਾ ਐਮਿਲੀ ਦਾ ਹੀ ਪੁੱਛਿਆ ਗਿਆ ਸੀ, ਠੀਕ ਹੈ। Because it's mobile, portable, and it's developing fast. Yeah, I think you're right. You need always to look to the future and try to assess how things will develop, as we said. Good. Now, you need to move on to the new social... ਤਾਂ ਆਪਾਂ ਨੂੰ ਇਹ ਪਤਾ ਲੱਗਿਆ ਕਿ ਹੁਣ ਆਪਾਂ ਨੈਕਸਟ ਕੁਐਸਚਨ ਦੇ ਉੱਤੇ ਮੂਵ ਹੋਣਾ ਸ਼ੁਰੂ ਹੋ ਗਏ। ਯੂ ਨੀਡ ਟੂ ਮੂਵ ਔਨ ਦਾ ਨਿਊ ਸੋਸ਼ਲ trends in connection with television.
Is one of them the idea that programs might become shorter and shorter? Ah, yes. ਉਹ ਕਹਿੰਦੇ ਵੀ ਪ੍ਰੋਗਰਾਮ ਨੇ ਜਿਹੜੇ ਨਾ ਉਹ ਸ਼ਾਰਟਰ ਤੇ ਸ਼ਾਰਟਰ ਹੁੰਦੇ ਯਾਰ ਨੇ, ਤਾਂ ਆਪਾਂ ਨੂੰ ਪਤਾ ਲੱਗਾ ਕਿ ਐਵਰੇਜ ਆਫ ਦਾ ਲੈਂਥ ਦੀ ਗੱਲ ਹੋਣੀ ਸ਼ੁਰੂ ਹੋ ਗਈ। ਬਸ ਆਪਾਂ ਟਾਈਮ ਦੇਖੀਏ, A 45 ਮਿੰਟ ਹੈ, B 4 to 5 ਮਿੰਟ ਹੈ ਤੇ C 10 ਮਿੰਟ ਹੈ। ਇਹ ਚੋਂ ਐਕੂਰੇਟ ਟਾਈਮ ਕਿਹੜਾ ਮਿਲਦਾ ਹੈ? The average program might be 10 minutes. Or even less. Just ਹੁਣ ਬਹੁਤ ਸਾਰੇ ਬੱਚੇ ਨਾ ਕੀ ਕਰਨਗੇ, ਉਹਨਾਂ ਨੇ ਸੁਣਿਆ 10 ਮਿੰਟ ਤੇ ਆਨਸਰ 10 ਮਿੰਟ ਲਾ ਜਾਣਗੇ, ਪਰ ਉਹਨਾਂ ਨੇ ਇਹ ਵੀ ਸੁਣਨਾ ਚਾਹੀਦਾ ਹੈਗਾ ਕਿ ਐਵਰੇਜ ਪ੍ਰੋਗਰਾਮ ਮਾਈਟ ਹੁੰਦਾ ਬੱਚੇ ਸ਼ਾਇਦ, ਤਾਂ ਸ਼ਾਇਦ ਵਾਲਾ ਤਾਂ ਕਦੇ ਆਨਸਰ ਆ ਹੀ ਨਹੀਂ ਸਕਦਾ, ਔਰ ਈਵਨ ਲੈਸ ਜਸਟ, ਹੁਣ ਜਿਹੜਾ ਆਨਸਰ ਆਏਗਾ ਐਕੂਰੇਟ ਉਹ ਹੋਏਗਾ, ਔਰ ਈਵਨ ਲੈਸ ਜਸਟ mini programs, say 4 to 5 minutes long. Now, do you ਜਿਹੜਾ ਆਨਸਰ ਇਹ ਨਿਕਲਿਆ ਨਾ ਬੱਚੇ 4 to 5 ਮਿੰਟ, ਤਾਂ ਐਕੂਰੇਟ ਆਨਸਰ 4 to 5 ਮਿੰਟ ਹੈ, 10 ਮਿੰਟ ਨਹੀਂ ਹੈਗਾ, ਕਿਉਂਕਿ 10 ਮਿੰਟ ਦੇ ਅੱਗੇ ਤਾਂ ਬੱਚਿਆਂ ਨੇ ਮਾਈਟ ਵੀ ਲਾਤਾ, ਤੇ ਮਾਈਟ ਹਮੇਸ਼ਾ ਸ਼ਾਇਦ ਹੁੰਦਾ ਤੇ ਉਹ ਆਨਸਰ ਕਦੇ ਨਹੀਂ ਹੁੰਦਾ, ਤੇ 45 ਮਿੰਟ ਦੀ ਇਹਨੇ ਗੱਲ ਹੀ ਨਹੀਂ ਕਰਨੀ, ਦੋਨਾਂ ਚੋਂ ਆਨਸਰ ਬਚ ਗਿਆ, ਤਾਂ ਆਪਾਂ ਨੂੰ ਡੈਫੀਨਿਟਲੀ ਜਿਹੜਾ ਆਨਸਰ ਹੈ ਉਹ B ਆ ਗਿਆ ਆਪਣਾ 4 to 5 ਮਿੰਟ। you think you can get access to all the materials you need? The problem at the ਜਿਹੜਾ moment. ਮਟੀਰੀਅਲ ਚਾਹੀਦਾ ਹੈਗਾ ਯੂ ਨੀਡ, ਉਹ ਕਹਿੰਦਾ ਤਾਂ ਪ੍ਰੋਬਲਮ ਐਟ ਦਾ, ਹੁਣ ਆਪਾਂ ਨੂੰ ਕੁਐਸਚਨ ਦੇਖੋ ਧਿਆਨ ਨਾਲ, what part of the library is going to be closed for 1 week? ਲਾਇਬ੍ਰੇਰੀ ਦਾ ਕਿਹੜਾ ਪਾਰਟ ਇੱਕ ਹਫ਼ਤੇ ਦੇ ਲਈ ਬੰਦ ਹੋਣ ਜਾ ਰਿਹਾ ਹੈ? ਸੋਸ਼ੀਓਲੋਜੀ ਸੈਕਸ਼ਨ ਹੈ ਜਾਂ ਮੀਡੀਆ ਸਟੱਡੀ ਸੈਕਸ਼ਨ ਹੈ ਜਾਂ ਜਰਨਲ ਸੈਕਸ਼ਨ ਹੈ? ਆਪਾਂ ਇਹਨਾਂ ਤਿੰਨਾਂ ਚੋਂ ਦੇਖਾਂਗੇ ਕਿ ਕਿਹੜਾ ਪਾਰਟ ਹੈ ਜਿਹੜਾ ਉਹ ਬੰਦ ਹੋਏਗਾ ਇੱਕ ਹਫ਼ਤੇ ਲਈ। Moment is the library. Oh yes, what's happening there? There's a tremendous amount of noise because of the new extension they are building. It's quite impossible to work there. They are stopping work for a week. ਇੱਕ ਉੱਥੇ ਕੀ ਹੈਗਾ, ਬੜੀ ਨੋਇਸ ਹੈ, ਉੱਥੇ ਕੋਈ ਕੰਮ ਚੱਲ ਰਿਹਾ ਹੈਗਾ ਤੇ ਕੰਮ ਕਰਨਾ ਉਹ ਇੰਪੋਸੀਬਲ ਹੈ ਕਿ ਉੱਥੇ ਕੰਮ ਨਹੀਂ ਹੁੰਦਾ ਹੈਗਾ। ਦੇ ਆਰ ਸਟਾਪਿੰਗ ਵਰਕ ਫॉर ਅ ਵੀਕ, ਉਹ ਇੱਕ ਹਫ਼ਤੇ ਦੇ ਲਈ ਕੰਮ ਰੋਕ ਰਹੇ ਹੈਗੇ, ਪਰ ਇਹਨਾਂ ਚੋਂ ਕਿਹੜਾ ਸੈਕਸ਼ਨ ਬੰਦ ਹੋਊਗਾ ਆਪਾਂ ਨੂੰ ਮੈਟਰ ਤਾਂ ਇਹ ਕਰਦਾ ਹੈ। Next week, I believe, and then all the sections will be open. There's a hold-up because some roof tiles have not arrived, so there'll be peace for that week. But then after that, the media studies section will be closed for a week, and all the Very good. ਇਹਨੇ ਕਿਹਾ media section will be closed for a week. ਹੁਣ ਆਪਾਂ ਨੂੰ ਇਹ ਪਤਾ ਲੱਗਿਆ ਕਿ ਕਿਹੜਾ ਸੈਕਸ਼ਨ, ਚਲੋ ਆਪਾਂ ਇੱਕ ਵਾਰੀ ਦਿਮਾਗ ਲਾ ਕੇ ਚੱਲੋ ਕਿ ਆਪਣਾ ਆਨਸਰ B ਹੈ। ਮੈਂ ਕਿਸੇ ਬੱਚੇ ਨੂੰ ਇਹ ਨਹੀਂ ਸ਼ੋਰ ਕਰਦਾ ਕਿ ਆਪਾਂ ਨੇ ਇਹੀ ਸੁਣ ਲਿਆ ਕਿ ਮੀਡੀਆ ਸੈਕਸ਼ਨ ਜਿਹੜਾ ਉਹ ਕਲੋਜ਼ ਹੋਊਗਾ 1 ਵੀਕ ਦੇ ਲਈ। ਆਪਾਂ ਇਹ ਵੀ ਦੇਖ ਲਈਏ ਸੋਸ਼ੀਓਲੋਜੀ ਤੇ ਜਰਨਲ ਦੀ ਕੋਈ ਟਾਕ ਕਰਦੇ ਨੇ, ਜੇ ਕਰਨਗੇ ਤਾਂ ਉਹ ਕਿਸ ਵੇ 'ਚ ਕਰਨਗੇ, ਸ਼ਾਇਦ ਕੀ ਪਤਾ ਇਹ ਤੋਂ ਉਲਟ ਕਰ ਦੇਣ, ਪਰ ਆਪਾਂ ਐਕੂਰੇਟ ਆਨਸਰ ਇੱਕ ਵਾਰ B ਮੰਨਿਆ, ਪਰ ਮੈਂ ਸ਼ੋਰ ਨਹੀਂ ਕਰਿਆ ਕਿ B ਹੈ, ਠੀਕ ਹੈ। noise and dirt will start up again. Yes, the sociology section will be open, and there's some good. ਤਾਂ ਗੱਲ ਕਲੀਅਰ ਹੋ ਗਈ, ਸੋਸ਼ੀਓਲੋਜੀ ਸੈਕਸ਼ਨ ਵਿਲ ਬੀ ਓਪਨ। ਆ ਤਾਂ ਆਪਾਂ ਨੂੰ ਪਤਾ ਲੱਗਿਆ ਕਿ ਜਿਹੜਾ ਸੋਸ਼ੀਓਲੋਜੀ ਦਾ ਸੈਕਸ਼ਨ ਹੈ ਇਹ ਤਾਂ ਓਪਨ ਹੋਗਾ, ਉਰੇ ਤਾਂ ਕਲੋਜ਼ ਹੈ ਨਾ, ਮਤਲਬ ਕਿ ਆ ਆਨਸਰ ਤਾਂ ਹੈ ਨਹੀਂਗਾ। ਐਂਡ ਦੇयर ਸਮ ਗੁੱਡ stuff there for you on this topic, and it's further away from the noise. Yes, I don't think the sociology section is affected at all, and neither is the journal section. No. ਵੈਰੀ ਗੁੱਡ, ਇਹਨੇ ਕਲੀਅਰ ਕਰਤਾ ਕਿ ਨਾ ਮੈਂ ਮੰਨਦਾ ਜਿਹੜਾ ਸੋਸ਼ੀਓਲੋਜੀ ਸੈਕਸ਼ਨ ਹੈਗਾ ਉਹਨੂੰ ਕੁਝ ਵੀ ਨਹੀਂ ਹੁੰਦਾ ਹੈਗਾ, ਤੇ ਜਿਹੜਾ ਜਰਨਲ ਸੈਕਸ਼ਨ ਹੈ ਉਹਨੂੰ ਵੀ ਕੋਈ ਇਫੈਕਟ ਨਹੀਂ ਹੁੰਦਾ, ਤਾਂ ਡੈਫੀਨਿਟਲੀ ਜਿਹੜਾ ਕਲੋਜ਼ ਹੋਊਗਾ ਉਹ ਮੀਡੀਆ ਸਟੱਡੀ ਸੈਕਸ਼ਨ ਹੋਊਗਾ। ਤਾਂ ਐਕੂਰੇਟ ਆਨਸਰ ਬੱਚੇ ਆਪਣਾ B ਬਣ ਗਿਆ 24 ਦਾ। ਉਮੀਦ ਹੈ ਤੁਹਾਨੂੰ ਸਮਝ ਆ ਰਿਹਾ ਹੋਵੇਗਾ। ਵੀਡੀਓ ਨੂੰ ਆਰਾਮ ਨਾਲ ਪਾਜ਼ ਕਰ ਕਰਕੇ ਵੀ ਦੇਖ ਲਿਓ, ਹੈਲਪਫੁਲ ਬਹੁਤ ਹੋਏਗਾ। ਡੇਲੀ ਪ੍ਰੈਕਟਿਸ ਆਪਣੇ ਘਰੇ ਬਹਿ ਕੇ ਕਰੋ, ਕਿਸੇ ਇੰਸਟੀਟਿਊਟ 'ਚ ਕਰੋ, ਐਗਜ਼ਾਮ ਦਿਓ, ਟ੍ਰਿਕ ਅਪਲਾਈ ਕਰਕੇ ਦੇਖਿਓ, ਟੇਸਟ ਆਏਗਾ 100% ਆਨਸਰ ਸ਼ੋਰ ਹੋਣੇ ਸ਼ੁਰੂ ਹੋ ਜਾਣਗੇ। ਵਿਚ ਬੋਡੀ ਡੂ ਦੇ ਡਿਸਾਈਡ ਟੂ ਕੰਪਲੇਂਟ, ਕਿਹਨੂੰ ਕੰਪਲੀਟ ਕਰਨਾ ਉਹਨਾਂ ਨੇ ਡਿਸਾਈਡ ਕੀਤਾ, ਪ੍ਰੈਮਸਿਸ ਕਮੇਟੀ ਨੂੰ, ਸਟੂਡੈਂਟ ਯੂਨੀਅਨ ਨੂੰ ਜਾਂ ਲਾਇਬ੍ਰੇਰੀ ਨੂੰ? ਚਲੋ ਦੇਖਦੇ ਹਾਂ। Obviously, they're rotating the closures, and it was sociology's turn to close for a week last term. I think we should make a complaint. Yeah, I think you should. I've had a word with the library staff. They are very ਕਰਨੀ ਚਾਹੀਦੀ ਹੈਗੀ, ਪਰ ਆਪਾਂ ਕਰੀਏ ਕਿਹਨੂੰ? They are very sympathetic. sympathetic, but But they are affected by these works just as we are. If I were you, I'd make a complaint directly to the premises committee. They only meet. ਉਹ ਕਹਿੰਦਾ ਜੇ ਮੈਂ ਕੰਪਲੀਟ ਕਰਦਾ ਨਾ ਤਾਂ ਮੈਂ ਡਾਇਰੈਕਟਲੀ ਪਤਾ ਕਿਹਨੂੰ ਕਰੂੰਗਾ ਕੰਪਲੀਟ? ਪ੍ਰੈਮਿਸਿਸ ਕਮੇਟੀ ਨੂੰ ਕਰੂੰਗਾ। ਆਪਾਂ ਨੂੰ ਇੱਕ ਵਾਰ ਲੱਗਣ ਲੱਗਾ ਕਿ ਆਨਸਰ ਇਹਦਾ ਪ੍ਰੈਮਿਸਿਸ ਕਮੇਟੀ ਆਨਸਰ A ਹੈਗਾ। They only meet once a year, but in fact I know they're having a meet. once a year, ਉਹ ਤਾਂ ਯਾਰ ਸਾਲ 'ਚ ਇੱਕ ਵਾਰ ਮਿਲਦੇ ਆ, but in fact I know they are having a meeting next Tuesday. You might like to make contact. ਜਿਹੜੀ ਨੈਕਸਟ ਮੀਟਿੰਗ ਹੈਗੀ ਉਹ ਟਿਊਜ਼ਡੇ ਨੂੰ ਹੈ, ਨੈਕਸਟ ਟਿਊਜ਼ਡੇ ਨੂੰ ਹੈ, ਤਾਂ ਮੈਂ ਤਾਂ ਆਪਣੀ ਜਿਹੜੀ ਕੰਪਲੀਟ ਕਰੂੰਗਾ ਉਹ ਪ੍ਰੈਮਿਸਿਸ ਕਮੇਟੀ ਨੂੰ ਕਰੂੰਗਾ। You might like to make contact with them, but don't say that I suggested this. Yes. But the students' union might be better since they are independent of the university. ਆਪਾਂ ਸਟੂਡੈਂਟ ਯੂਨੀਅਨ ਨੂੰ ਕਰ ਦਿੰਦੇ ਆ, ਉਹ ਬੈਟਰ ਰਹੇਗਾ since they are independent of the university। ਉਹਨੇ ਸਟੂਡੈਂਟ ਯੂਨੀਅਨ ਦੀ ਟਾਕ ਕਰਤੀ, ਉਹ ਕਹਿੰਦਾ ਮੈਂ ਸਟੂਡੈਂਟ ਯੂਨੀਅਨ ਨੂੰ ਆਪਾਂ ਜੇ ਗੱਲ ਕਰਕੇ ਦੇਖੀ
ਪਹਿਲਾਂ ਉਹਨੇ ਆਨਸਰ ਪ੍ਰੈਮਿਸਿਸ ਨੂੰ ਦਿੱਤਾ ਸੀਗਾ, ਉਸ ਤੋਂ ਬਾਅਦ ਉਹ ਕਹਿੰਦੇ ਜੇ ਆਪਾਂ ਸਟੂਡੈਂਟ ਦੀ ਗੱਲ ਕਰੀਏ ਫਿਰ It's true, but I can't imagine that people haven't already approached ਉਹ ਕਹਿੰਦਾ ਵੀ ਠੀਕ ਹੈ ਤੇਰੀ ਗੱਲ ਟਰੂ ਮੰਨਦਾ, imagine that people have not already approached them about this. Let's try the premises committee. Good Let's idea. try Why the not? premises committee. ਉਹ ਕਹਿੰਦਾ ਵੀ ਨਾ ਮੈਂ ਤਾਂ ਹੋਰ ਪਾਸੇ ਜਾਣਾ ਨਹੀਂ ਹੈਗਾ, let's try the premises committee. Good idea. Why not? ਮਤਲਬ ਕਿ ਆਪਾਂ ਨੂੰ ਪਤਾ ਲੱਗ ਗਿਆ ਗੱਲਾਂ ਦੋਨਾਂ ਦੀਆਂ ਹੋਈਆਂ ਸੀਗੀਆਂ, ਸਟੂਡੈਂਟ ਯੂਨੀਅਨ ਨੇ ਉਹਨਾਂ ਨੇ ਕੈਨਸਲ ਕਰਤਾ, ਇਹ ਆਨਸਰ ਉਹਨਾਂ ਨੇ ਕਲੀਅਰ ਕਰਤਾ, ਤਾਂ ਪ੍ਰੈਮਿਸਿਸ ਕਮੇਟੀ ਆਪਣਾ ਐਕੂਰੇਟ ਆਨਸਰ ਬਣ ਗਿਆ। ਲਾਸਟ ਕੁਐਸਚਨ ਹੈਗਾ what will the reprographics office do? reprographics office ਹੈ ਜਿਹੜਾ ਉਹ ਕੰਮ ਕੀ ਕਰਦਾ ਹੈ? send email ਕਰਦਾ ਹੈ, send a distraction to you ਕਰਦਾ ਹੈ, ਜਾਂ ਜਿਹੜਾ send your distraction to your tutor ਕਰਦਾ ਹੈ, ਉਹ ਜਾਂ ਟਿਊਟਰ ਨੂੰ ਭੇਜਦਾ ਹੈ ਜਾਂ ਤੁਹਾਨੂੰ ਭੇਜਦਾ ਜਾਂ ਮੇਲ ਭੇਜਦਾ ਟਿਊਟਰ ਨੂੰ। Okay. Now, don't forget I need a copy of your dissertations by email and 2 copies in print, that is on paper. If you give the reprographics office 24 hours notice, they'll make copies for you. And if you... Definitely. ਉਹ ਕਹਿੰਦਾ ਵੀ ਜੇ ਤੁਸੀਂ ਉੱਥੇ ਇੱਕ ਨੋਟਸ ਦਿਓਗੇ ਨਾ, ਉਹ ਜਿਹੜੀਆਂ ਤੁਹਾਡੀਆਂ ਡਿਸਟ੍ਰੈਕਸ਼ਨਸ ਕਾਪੀਜ਼ ਨੇਗੀਆਂ ਉਹ ਡੈਫੀਨੇਟਲੀ ਮੈਨੂੰ ਭੇਜ ਦੂਗਾ, ਮੈਨੂੰ ਮਤਲਬ ਕਿ ਟਿਊਟਰ ਨੂੰ ਭੇਜ ਦੂਗਾ, ਤਾਂ ਆਪਾਂ ਨੂੰ ਕਿਤੇ ਨਾ ਕਿਤੇ ਆਨਸਰ ਲੱਗ ਰਹੇਗਾ ਸੈਂਡ ਯੂਅਰ ਡਿਸਟ੍ਰੈਕਸ਼ਨ ਟੂ ਯੂਅਰ ਟਿਊਟਰ, ਤਾਂ ਤੁਹਾਡੇ ਟਿਊਟਰ ਨੂੰ, ਮੈਨੂੰ ਇਹਦਾ ਆਨਸਰ ਸੀ ਲੱਗ ਰਿਹਾ, ਪਰ ਆਪਾਂ ਦੇਖਦੇ ਹਾਂ। ਇਫ ਯੂ give them my details, they'll send those copies directly to me. They won't send copies to you, so you'll need to take your own copy personally from them. Good. Any questions? ਲਾਸਟ ਤੇ ਆ ਕੇ ਬੱਚਿਆਂ ਨੇ ਕਿਹਾ, ਕਹਿੰਦਾ ਜੇ ਤੁਸੀਂ ਮੈਨੂੰ ਡਿਟੇਲ ਸੈਂਡ ਕਰ ਦੋਗੇ ਤਾਂ ਉਹ ਡਾਇਰੈਕਟਲੀ ਇਹ ਮੈਨੂੰ ਵੀ ਭੇਜ ਦੂਗਾ, ਸੈਂਡ ਯੂਅਰ ਡਿਸਟ੍ਰੈਕਸ਼ਨਸ ਟੂ ਯੂਅਰ ਟਿਊਟਰ, ਤਾਂ ਜਿਹੜਾ ਐਕੂਰੇਟ ਆਨਸਰ ਇਹਦਾ ਸੀ ਬਣਦਾ। ਥੋੜਾ ਫਾਸਟ ਸੀਗਾ, ਤਾਂ ਆਪਾਂ ਇਹ ਵੀ ਦੇਖੋ, ਸੈਂਡ ਈਮੇਲ ਟੂ ਯੂਅਰ ਟਿਊਟਰ ਤਾਂ ਕਰਦਾ ਨਹੀਂ, ਉਹ ਮੇਲ ਤਾਂ ਕਰਦਾ ਹੀ ਨਹੀਂ ਹੈਗਾ, ਸੈਂਡ ਯੂਅਰ ਡਿਸਟ੍ਰੈਕਸ਼ਨ ਟੂ ਯੂ ਉਹ ਤੁਹਾਨੂੰ ਵੀ ਨਹੀਂ ਭੇਜਦਾ। ਉਹ ਕਹਿੰਦਾ ਵੀ ਜੇ ਤੁਸੀਂ ਇਸ ਆਫਿਸ ਦੇ ਵਿੱਚ ਆਪਣਾ ਐਡਰੈਸ ਦੇ ਦੋਗੇ ਤਾਂ ਉਹ ਡਾਇਰੈਕਟ ਜਿਹੜਾ ਤੁਹਾਡਾ ਡਿਸਟ੍ਰੈਕਸ਼ਨ ਹੈਗਾ ਜਾਂ ਤੁਹਾਡਾ ਕੋਈ ਵੀ ਮਟੀਰੀਅਲ ਹੈ ਉਹ ਡਾਇਰੈਕਟ ਮੈਨੂੰ ਭੇਜ ਦੂਗਾ, ਤਾਂ ਇਹਦਾ ਐਕੂਰੇਟ ਜਿਹੜਾ ਆਨਸਰ ਹੈਗਾ ਉਹ ਸੀ ਬਣ ਗਿਆ। ਆਪਾਂ ਅੱਜ 6 MCQ ਕੀਤੇ ਹੈਗੇ, ਜਿਨ੍ਹਾਂ ਦੇ ਵਿੱਚੋਂ ਫਸਟ 21 ਦਾ ਆਪਾਂ ਨੇ ਕੀਤਾ ਸੀਗਾ, ਸੀ ਕੀਤਾ ਸੀ, ਉਹ ਕਲਚਰਲ ਫਿਊਚਰ ਕਰਿਆ ਸੀ ਕਿਉਂਕਿ ਆ 2 ਕੈਂਸਲ ਹੋ ਗਏ ਸੀ। ਹਿਸਟੋਰੀਕਲ ਇਹ ਪਾਸਟ ਕਰਕੇ ਹੋ ਗਿਆ ਸੀ, ਗੌਰ ਰੱਖਿਓ ਹਿਸਟਰੀ ਹਮੇਸ਼ਾ ਪਾਸਟ 'ਚ ਹੁੰਦੀ ਹੈ। ਇਹ 'ਚ ਅਕੋਰਡਿੰਗ ਟੂ ਐਮਿਲੀ ਪੁੱਛਿਆ ਸੀ ਤਾਂ ਆਨਸਰ ਲਾਸਟ ਵੀਡੀਓ ਗੇਮ ਨਿਕਲਿਆ ਸੀ, ਪਰ ਦੂਜਾ ਬੰਦਾ ਫੋਨ ਨੂੰ ਕਹਿੰਦਾ ਸੀਗਾ, ਪਰ ਐਕੂਰੇਟ ਜਿਹੜਾ ਵੀਡੀਓ ਗੇਮ ਆਪਣਾ ਆਨਸਰ ਸੀਗਾ, ਕਿਉਂਕਿ ਇੱਥੇ ਅਕੋਰਡਿੰਗ ਟੂ ਐਮਿਲੀ ਪੁੱਛਿਆ। ਇਹਦੀ ਲੈਂਥ ਪੁੱਛੀ ਸੀ, ਪਹਿਲਾਂ ਉਹਨੇ 10 ਮਿੰਟ ਬੋਲਤਾ ਸੀ, ਪਰ ਮਾਈਟ ਵੀ ਸੀ, ਪਰ ਐਕੂਰੇਟ ਆਨਸਰ 4 to 5 ਮਿੰਟ ਸੀ। ਲਾਇਬ੍ਰੇਰੀ ਬੰਦ ਹੋਣ ਜਾ ਰਹੀ ਹੈ, ਸੋਸ਼ੀਓਲੋਜੀ ਸੈਕਸ਼ਨ ਤਾਂ ਓਪਨ ਹੈ, ਇਹਨੂੰ ਕੋਈ ਪ੍ਰੋਬਲਮ ਨਹੀਂ, ਜਰਨਲਸ ਨੂੰ ਵੀ ਨਹੀਂ ਪ੍ਰੋਬਲਮ ਹੈਗੀ, ਪ੍ਰੋਬਲਮ ਕੱਲੀ ਮੀਡੀਆ ਸਟੱਡੀ ਨੂੰ ਸੀ, ਤਾਂ ਇਸ ਕਰਕੇ ਬੀ ਹੈ ਆਨਸਰ ਇਹਦਾ। ਕਿਹਨੂੰ ਡਿਸਾਈਡ ਕੀਤਾ ਕੰਪਲੀਟ ਕਰਨਾ? ਪ੍ਰੈਮਿਸਿਸ ਕਮੇਟੀ ਨੂੰ। ਉਹ ਕਹਿੰਦੇ ਸਟੂਡੈਂਟ ਯੂਨੀਅਨ ਨਹੀਂ, ਉਹਨਾਂ ਨੇ ਕੈਂਸਲ ਕਰਤਾ, ਲਾਇਬ੍ਰੇਰੀ ਦੀ ਕੋਈ ਟਾਕ ਹੀ ਨਹੀਂ ਕਰੀ, ਤਾਂ ਪ੍ਰੈਮਿਸਿਸ ਕਮੇਟੀ ਨੂੰ ਉਹਨਾਂ ਨੇ ਡਨ ਕੀਤਾ। ਤਾਂ ਰੀਪ੍ਰੋਗ੍ਰਾਫਿਕਸ ਆਫਿਸ ਦਾ ਕੰਮ ਕੀ ਸੀਗਾ? ਡਿਸਟ੍ਰੈਕਸ਼ਨ ਟੂ ਯੂਅਰ ਟਿਊਟਰ, ਤਾਂ ਉਹ ਤੁਹਾਡੇ ਟਿਊਟਰ ਨੂੰ ਹੈ ਜਿਹੜਾ ਉਹ ਡਾਇਰੈਕਟ ਸਮਾਨ ਭੇਜ ਦੇਣਗੇ ਜੇ ਤੁਸੀਂ ਉਹਨੂੰ ਐਡਰੈਸ ਸੈਂਡ ਕਰੋਗੇ। 6 MCQ ਕੀਤੇ ਆ, ਉਮੀਦ ਕਰਦਾ ਤੁਹਾਨੂੰ ਬੜੇ ਅੱਛੇ ਲੱਗੇ ਹੋਣਗੇ। ਆਰਾਮ ਨਾਲ ਦੇਖ ਲਿਓ, ਪਾਊਜ਼ ਕਰਕੇ ਦੇਖ ਲਿਓ, ਦੁਬਾਰੇ ਦੇਖ ਲਿਓ, ਤੁਹਾਡੀ ਚੋਇਸ ਹੈ, ਤੇ ਉਮੀਦ ਕਰੂੰਗਾ ਕਿ ਆਪਣਾ ਬੈਸਟ ਤਰੀਕੇ ਨਾਲ ਮੈंने ਜਿੰਨਾ ਹੋ ਸਕਿਆ ਤੁਹਾਨੂੰ ਪੜ੍ਹਾਇਆ। ਤੇ ਅਪਕਮਿੰਗ ਵੀਡੀਓ ਮੈਂ ਲਿਸਨਿੰਗ ਦੇ ਉੱਤੇ ਬਣਾਉਂਗਾ, ਉਹ ਮੈਂ ਬਿਲਕੁਲ ਬਿਗਿਨਰ ਨਹੀਂ ਬੁਲਾਉਂਗਾ, ਜਿਹੜੇ ਬੱਚੇ ਹੁਣੇ ਆਇਲਸ ਕੀਤੀ ਸਟਾਰਟ ਹੈ, ਜਿਨ੍ਹਾਂ ਨੂੰ ਹਫਤਾ ਕੁ ਹੋਇਆ, 2 ਹਫ਼ਤੇ ਹੋਏ ਹੈ, ਜਿਹਨਾਂ ਨੂੰ ਫਸਟ 10 ਕੁਐਸਚਨ ਵੀ ਅਟੈਂਪਟ ਨਹੀਂ ਹੁੰਦੇ ਬਹੁਤ ਅੱਛੇ ਤਰੀਕੇ ਨਾਲ। ਤੇ ਇੱਕ ਗੱਲ ਯਾਦ ਰੱਖੋ, ਫਸਟ 10 ਤੇ ਕਮਾਂਡ ਬਣਾਓ, ਆਟੋਮੈਟਿਕਲੀ ਲਿਸਨਿੰਗ ਤੇਜ਼, ਮਤਲਬ ਕਿ ਤੁਹਾਡੇ ਜਿਹੜੇ ਆਨਸਰਸ ਨੇਗੇ ਉਹ ਬਹੁਤ ਅੱਛੇ ਤਰੀਕੇ ਨਾਲ ਬੈਟਰ ਹੋਣੇ ਸ਼ੁਰੂ ਹੋ ਜਾਣਗੇ। ਬਹੁਤ ਬੱਚੇ ਡਰਦੇ ਆ ਨਾ ਜਿਹੜੇ 35 to 40 ਕੁਐਸਚਨਸ ਨੇਗੇ, ਤਾਂ ਮੈਂ ਡੈਫੀਨੇਟਲੀ ਉਹਦੇ ਉੱਪਰ ਵੀ ਇੱਕ ਵੀਡੀਓ ਬਣਾਉਂਗਾ। ਸੋ ਇਹਨਾਂ ਸ਼ਬਦਾਂ ਨਾਲ ਮੈਂ ਤੁਹਾਡੇ ਤੋਂ ਵਿਦਾ ਲੈਣਾ। ਹੈਪੀ ਦੀਵਾਲੀ, ਸੇਫ ਦੀਵਾਲੀ। ਤਾਂ ਪਲੀਜ਼ ਕਰੈਕਰਸ ਨੇ ਜਿਹੜੇ ਉਹ ਬਰਨ ਨਾ ਕਰਿਓ, ਆਪਣੇ ਘਰੇ ਸੇਫ ਦੀਵਾਲੀ ਮਨਾਓ। ਸੋ ਥੈਂਕ ਯੂ ਸੋ ਮਚ, ਟੇਕ ਕੇਅਰ, ਗੁੱਡ ਲੱਕ ਫॉर योर एग्जाम।